90% ਸਕੂਲਾਂ ਦੇ ਵਿੱਚ ਜਿਹੜਾ ਐਜੂਕੇਸ਼ਨ ਮਾਫੀਆ ਆ 90% ਸਕੂਲਾਂ ਦੇ ਵਿੱਚ ਜਿਹੜਾ ਹਿੱਸਾ ਆ ਉਹ ਇਹਨਾਂ ਲੀਡਰਾਂ ਦਾ ਆ ਆਇਆ ਪ੍ਰਾਈਵੇਟ ਹਸਪਤਾਲਾਂ ਦਾ ਵੀ ਇਹੀ ਹਾਲ ਆ ਕਿ ਅੱਜ ਅਸੀਂ ਕੰਪੇਨਿੰਗ ਦੇ ਦੌਰਾਨ ਵੇਖਿਆ ਕਿ ਇਸੇ ਪਿੰਡ ਦੇ ਵਿੱਚ ਹੀ 4 ਤੋਂ 5 ਮਰੀਜ਼ ਇੱਦਾਂ ਦੇ ਜਿਹੜੇ ਇਲਾਜ ਦੇ ਦੁੱਖੋਂ ਆਪਣੇ ਘਰਾਂ ਦੇ ਵਿੱਚ ਪਏ ਆ ਕਿ ਉਹਨਾਂ ਦਾ ਇਲਾਜ ਹੀ ਇੰਨਾ ਮਹਿੰਗਾ ਆ ਅਤੇ ਬੱਚਿਆਂ ਨੂੰ ਜਿਹੜੀ ਪੜ੍ਹਾਈ ਆ ਸਕੂਲਾਂ ਦਾ ਆਪਾਂ ਹਾਲ ਵੇਖਿਆ ਕਿ ਕਰੋਨਾ ਦੇ ਨਾਲ ਸਕੂਲ ਬੰਦ ਕੀਤੇ ਪਏ ਆ ਅਤੇ ਹਜ਼ਾਰਾਂ ਰੁਪਈਏ ਫੀਸ ਲਈ ਜਾ ਰਹੀ ਆ ਪਿਛਲੇ 10 ਸਾਲਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਇਤਿਹਾਸਿਕ ਜਿਹੜੇ ਕੰਮ ਕੀਤੇ ਸੀ ਉਹਨਾਂ ਦੀ ਬਦੌਲਤ ਲੋਕਾਂ ਨੇ ਇੱਕ ਵਾਰੀ ਫਿਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ ਦੀ ਸਰਕਾਰ ਜਿਹੜੀ ਚੁਣ ਦਾ ਜਿਹੜਾ ਉਹ ਦ੍ਰਿੜ ਨਿਸ਼ਚਾ ਕੀਤਾ ਵਾ ਅਸੀਂ ਆਸ ਕਰਦੇ ਹਾਂ ਕਿ ਫਿਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ ਔਰ ਲੋਕਾਂ ਦੇ ਜਿਹੜੇ ਲਟਕੇ ਹੋਏ ਮਸਲੇ ਆ ਉਹ ਫਿਰ ਪੂਰਨ ਤੌਰ 'ਤੇ ਬਹਾਲ ਕੀਤੇ ਜਾਣਗੇ ਸਾਰੇ ਜਾਣੇ ਅਕਾਲੀ ਕਾਂਗਰਸੀ ਕੋਈ ਸਾਡੇ ਆਈ ਦੀ ਜ਼ਰੂਰਤ ਨਹੀਂ ਕੋਈ ਹੈਗੀ ਕਿ ਵੋਟਾਂ ਬਹੁਤ ਵਧੀਆ 60% ਪੋਲਿੰਗ ਹੋ ਚੁੱਕੀ ਆ ਅਤੇ ਅਜੇ ਵੋਟਾਂ ਪੈ ਰਹੀਆਂ ਹੋਈਆਂ ਵਾ ਤਾਂ ਅਸੀਂ ਸਰਦਾਰ ਸੰਤੋਖ ਸਿੰਘ ਭਾਈਪੁਰ ਨੂੰ ਇਸ ਪਿੰਡੋਂ ਜਿਤਾ ਕੇ ਭੇਜਾਂਗੇ ਇਹ ਜਿਹੜਾ ਆਪ ਜੀ ਕਿੰਨੀ ਵੋਟ ਤੁਹਾਡੇ ਪਿੰਡ ਦੀ ਜਿਹੜੀ ਸਾਡੀ ਦੇਖੋ ਵੋਟ 1950 ਵੋਟਾਂ ਸਾਡੇ ਪਿੰਡ ਦੀਆਂ ਅਤੇ 60% ਪੋਲਿੰਗ ਹੋ ਚੁੱਕੀ ਹਾਂਜੀ ਪਾਰਟੀ ਨੂੰ ਕਹਿਣਾ ਇੱਕ ਕਾਂਗਰਸ ਪਾਰਟੀ ਨੂੰ ਕਹਿਣਾ ਇੱਕ ਵੱਖਰੀ ਗੱਲ ਆ ਇੱਕ ਬੰਦੇ ਦਾ ਆਪਣਾ ਜਾਤੀ ਤੌਰ 'ਤੇ ਆ ਇਹ ਬੰਦਾ ਸਭ ਤੋਂ ਵੱਧ ਆ ਵੀ ਇਹ ਭਲਾ ਮਾਨਸ ਆ ਅਤੇ ਬਹੁਤ ਸਾਰੇ MLA ਹੈਗੇ ਅਤੇ ਉਹ ਕਿਸੇ ਪਾਰਟੀ ਦੇ ਹਨ ਜਦੋਂ ਉਹ ਪਾਵਰ ਦੇ ਉੱਤੇ ਅਤੇ ਲੋਕਾਂ ਦੇ ਕੋਈ ਝੂਠੇ ਪਰਚੇ ਬਣਾਉਂਦੇ ਆ ਕੋਈ ਕਿਸੇ ਦੇ ਨਾਲ ਕੋਈ ਕੋਈ ਮਾੜਾ ਵਿਹਾਰ ਕਰਦਾ ਪਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੇਖ ਰਹੀਆਂ ਸਭ ਸੰਗਤਾਂ ਸਰਕਾਰ ਟੀਵੀ ਚੈਨਲ ਇਹ ਟੀਮ ਇਸ ਵੇਲੇ ਪਿੰਡ ਕਾਲੇ ਕੇ ਵਿਖੇ ਸਰਕਾਰੀ ਸੀਨੀਅਰ ਸਕੂਲ ਵਿੱਚ ਪਹੁੰਚੀ ਹੈ ਇੱਥੇ ਜਿਹੜੀਆਂ ਅੱਜ ਵੋਟਾਂ ਹੋ ਰਹੀਆਂ ਨੇ ਇਹ ਬਾਬਾ ਬਕਾਲਾ ਸਾਹਿਬ ਹਲਕੇ ਤੋਂ ਜਿਹੜੇ 3 ਉਮੀਦਵਾਰ ਖੋਤੇ ਹਨ ਉਹਨਾਂ ਦੇ ਹੱਕ ਵਿੱਚ ਵੋਟਾਂ ਜਿਹੜੀਆਂ ਪਾਈਆਂ ਜਾ ਰਹੀਆਂ ਹਨ ਜੋ ਸਰਕਾਰ ਨੇ ਚੋਣ ਕਮਿਸ਼ਨਰ ਨੇ ਹਦਾਇਤਾਂ ਕੀਤੀਆਂ ਸਨ ਮਾਸਕ ਆਦਿ ਜੋ ਕਰੋਨਾ ਦੇ ਮਹਾਮਾਰੀ ਦੇ ਅਨੁਸਾਰ ਬਣਦੇ ਨਿਯਮ ਸਨ ਉਹਨਾਂ ਦੀ ਪਾਲਣਾ ਕਰਦੇ ਹੋਏ ਇਹਨੂੰ ਮੁੱਖ ਰੱਖਦਿਆਂ ਹੋਇਆਂ ਵੋਟਾਂ ਜਿਹੜੀਆਂ ਪਾਈਆਂ ਜਾ ਰਹੀਆਂ ਨੇ ਇਸ ਵੇਲੇ 3:01 ਹੋ ਗਏ ਹਨ ਇਸ ਪਿੰਡ ਦੀਆਂ ਜਿਹੜੀਆਂ ਵੋਟਾਂ ਨੇ ਟੋਟਲ ਜਿਹੜੀਆਂ ਕੁੱਲ ਹਨ ਉਹ 2000 ਵੋਟ ਹੈ ਅਤੇ ਇਸ ਵੇਲੇ ਜਿਹੜੀ 1200-1300 ਵੋਟ ਪੈ ਚੁੱਕੀ ਹੈ ਪਰ ਲੋਕ ਅਜੇ ਵੀ ਲਾਈਨਾਂ 'ਚ ਲੱਗੇ ਹੋਏ ਹਨ ਜਿਹੜੀਆਂ ਵੋਟਾਂ ਨੇ ਉਹਨਾਂ MLA ਨੂੰ ਪਾ ਕੇ ਵੱਡੇ ਅਹੁਦਿਆਂ 'ਤੇ ਲਿਆਂਦਾ ਜਾ ਰਿਹਾ ਵਾ ਜਿਨ੍ਹਾਂ ਦੀ ਤਨਖਾਹ ਵੀ ਬਹੁਤ ਜ਼ਿਆਦਾ ਹੁੰਦੀ ਹੈ MLA ਦੀ ਪਰ MLA ਵਾਸਤੇ ਲੋਕ ਇਸ ਵੇਲੇ ਲਾਈਨਾਂ 'ਚ ਲੱਗੇ ਹੋਏ ਹਨ ਕਿ ਚੰਗੇ MLA ਚੰਗੇ ਮੁੱਖ ਮੰਤਰੀ ਬਣ ਕੇ MP ਜਿਹੜੇ ਉਹ ਅੱਗੇ ਆਉਣ ਪਰ ਜਦੋਂ ਲੋੜ ਪੈਂਦੀ ਹੈ ਪਬਲਿਕ ਨੂੰ ਜਨਤਾ ਨੂੰ ਨਾ MLA ਕੋਈ ਪਹੁੰਚਦਾ ਹੈ ਅਤੇ ਨਾ ਹੀ ਕੋਈ ਮੁੱਖ ਮੰਤਰੀ ਪਹੁੰਚਦਾ ਹੈ ਜਿਸ ਕਰਕੇ ਕਈ ਬਦਲਾਅ ਲਿਆਉਣਾ ਚਾਹੁੰਦੇ ਹਨ ਪਿੰਡਾਂ ਦੇ ਵਿੱਚ ਜਦੋਂ ਜਾ ਕੇ ਅਸੀਂ ਵੇਖਿਆ ਹੈ ਪਹਿਲਾਂ 2 ਪਾਰਟੀਆਂ ਸੁਣੀਆਂ ਸਨ ਕਾਂਗਰਸ ਅਤੇ ਅਕਾਲੀ ਹੁਣ ਜਿਹੜਾ ਝਾੜੂ ਹੋ ਰਿਹਾ ਹੈ ਇਹ ਵੇਖੋ ਜਿਹੜਾ ਸਰਵਾ ਪਿੰਡਾਂ ਦੇ ਵਿੱਚੋਂ ਲੋਕ ਕਰ ਰਹੇ ਹਨ ਕਿ ਅੰਦਰ ਖਾਤੇ ਜਿਹੜੀ ਵੋਟ ਹੈ ਉਹ ਝਾੜੂ ਨੂੰ ਵਾਲੀ ਪੈ ਰਹੀ ਹੈ ਕਾਰਨ ਆ ਕਿ ਜਿਹੜੇ ਸਾਡੇ ਪਹਿਲੇ 3 ਲੀਡਰ ਰਹਿ ਚੁੱਕੇ ਹਨ ਅਕਾਲੀ ਕਾਂਗਰਸ ਅਤੇ ਭਾਜਪਾ ਇਹਨਾਂ ਨੇ ਪੰਜਾਬ ਨੂੰ ਲੁੱਟਿਆ ਅਤੇ ਕੁੱਟਿਆ ਹੈ ਜਿਸ ਕਰਕੇ ਲੋਕ ਸਤਾਏ ਹੋਏ ਤੀਜੀ ਪਾਰਟੀ ਨੂੰ ਅੱਗੇ ਲਿਆਉਣਾ ਚਾਹੁੰਦੇ ਹਨ ਸਾਨੂੰ ਇਸ ਪਿੰਡ ਦੇ ਜਿਹੜੇ ਇਹ ਅਕਾਲੀ ਦਲ ਹਨ ਜਾਂ ਕਾਂਗਰਸ ਦੇ ਮੇਨ ਸਰਪੰਚ ਜਾਂ ਉਹ ਇੱਥੋਂ ਦੇ ਅਹੁਦੇਦਾਰ ਹਨ ਜਿਹੜੇ ਪਿੰਡ ਦੇ ਸਾਰਿਆਂ ਨੂੰ ਲੋਕਾਂ ਨੂੰ ਪ੍ਰੇਰਨਾ ਦੇ ਕੇ ਸਕੂਲ ਵਿੱਚ ਲਿਆ ਕੇ ਵੋਟਾਂ ਪਵਾ ਰਹੇ ਹਨ ਉਹਨਾਂ ਨਾਲ ਵੀ ਗੱਲ ਕਰਦੇ ਨਜ਼ਰ ਦਿਖਾਵਾਂਗੇ ਸਾਰਿਆਂ ਦੇ ਨਾਂ ਆਪਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਅਮਰਜੀਤ ਸਿੰਘ ਕਾਲੀਕੇ ਜੀ ਅੱਜ ਅਸੀਂ ਲੋਕਤੰਤਰ ਦੇ ਇਸ ਮਹਾਨ ਪਰਬ ਦੇ ਵਿੱਚ ਜਿਹੜਾ ਇੱਕ ਇਤਿਹਾਸਕ ਕੜੀ ਉਹਦੇ ਸਾਰੇ ਗਵਾਹ ਬਣ ਜਾ ਰਹੇ ਹਾਂ ਕਾਲੀਕੇ ਜਿਹੜਾ ਇਤਿਹਾਸਕ ਪਿੰਡ ਆ ਅਤੇ ਇਤਿਹਾਸ ਲਿਖਣ ਜਾ ਰਹੇ ਹਾਂ ਆਮ ਆਦਮੀ ਪਾਰਟੀ ਦੀ ਅੰਦਰ ਤੁਸੀਂ ਦੇਖ ਸਕਦੇ ਹੋ ਕਿ 2 ਬੂਥ ਇਸ ਪਿੰਡ ਦੇ ਵਿੱਚ ਲੱਗੇ ਆ ਅਤੇ ਅਸੀਂ ਵਧੀਆ ਤਰੀਕੇ ਦੇ ਨਾਲ ਜਿਸ ਤਰੀਕੇ ਨਾਲ ਅਸੀਂ ਮਿਹਨਤ ਕੀਤੀ ਸੀ ਕਿ ਅਸੀਂ ਛੋਟੇ ਛੋਟੇ ਬੱਚਿਆਂ ਦਾ ਜਿਹੜਾ ਟਾਰਗੇਟ ਲੈ ਕੇ ਚੱਲੇ ਕਿ ਵਧੀਆ ਐਜੂਕੇਸ਼ਨ ਇਹਨਾਂ ਨੂੰ ਦੇਣੀ ਆ ਵਧੀਆ ਹੈਲਥ ਸੁਵਿਧਾਵਾਂ ਦੇਣੀਆਂ ਆ
वो जी असी लड़ाई है वो अज असी रण के खुदे हाँ तो बहुत वधिया लोगों का हंगारा मिलता पै लगता पै कि पंजाबी जी अपनी किस्मत आप घड़न वास्ते तैयार बैठे आ लगता पाया है कि 10 तरीक न 10 मार्च में जो रिजल्ट आने तो आम आदमी पार्टी की बहुमत के नाल सरकार बनेगी। सरदार दलबीर सिंह टोंग जिहड़े इस हल्के तो उम्मीदवार खड़े ने वो वड्डी लीड के नाल जितणगे ते पंजाब दे विच भगवंत सिंह मान जिहड़े आ उह सीएम बन के पंजाब की एक नवी दिशा बदलण वास्ते जिहड़े मैदान दे विच आउण लई बिल्कुल तैयार बैठे। ये जी नवी पार्टी बनी क्यों बनानी पै गई आ क्योंकि दो पार्टियां पहले बड़े लंबे समय तो कम करती आ रही, अकाली दल भी करती आ रही है, कांग्रेस भी करती आ रही है, डी जी पी भी कम करती आ रही है। खालसा जी जिदा तुम क्या कम करते आए जो कम करते होंगे तो नवी पार्टी बनाने की लड़ ही नहीं पैनी। असल कम की करने कम तो करने जो असं बच्चों चंकी पढ़ाई देनी आ, बजुर्गों चंकी दवाई देनी आ, नौजवानों रुजगार दे के चंकी कमाई देनी आ, पर तिने ही चीज़ों के सरकार बुरी तरीके फेल हुई आ। अज आप जड़ा कदी एक नंबर वन सूबा हों, अज पंजाब के जोड़े हालात हो गए कि हर बच्चा जमदा ही 1.25 लाख रुपये का करजाई आ। इस करके समय की मंग आ, जे आप अपना वजूद अपनी होंद को बचा तो फिर आप पार्टी इसकी सरकार बनानी ही पैनी है, नहीं तो लगभग जी पंजाब की कहानी अकाली कांग्रेस रल के खत्म कर चुके। सरकारी स्कूलों पढ़ाई नहीं हो रही ता करके प्राइवेट स्कूल खुले आ, सरकारी हस्पतालों के इलाज नहीं हो रहा ता करके सरकारी प्राइवेट हस्पताल खुले आ। देखो जी कहते होंगे क्रोनोलॉजी समझने की गल है कि 90% स्कूलों के जो एजुकेशन माफिया आ, 90% स्कूलों के जोड़ा हिस्सा आ वो इन लीडर का आ। प्राइवेट हस्पताल का भी यही हाल है कि अज असी कंपेनिंग के दौरान देखा कि इसे पिंड के 4 तो 5 मरीज इदा के जोड़े इलाज के दुखो अपने घर पे है कि उन्हों का इलाज ही इन्ना महंगा आ। तो बच्चों जी पढ़ाई आ स्कूलों का आप हाल देखा है, करोना के नाल स्कूल बंद किए पे आ, तो 1000 रुपये फीस ली जा रही है। साड़ी लड़ाई सिस्टम के नाल लड़ाई है, ना कि किसी पार्टी के नाल लड़ाई आ। असी सिस्टम नू चेंज करन दा करके इस मैदान के आए हैं, तो लगता है कि पंजाबी इस बार सिस्टम नू चेंज करके बिल्कुल बदल के रख देंगे। जिहड़े तुहानू अज वोटां पाउण आ रहे आ समां काढ के उन्हां दा की तुसीं दिलों धन्नवाद करना चाहुंदे जी? बहुत बहुत धन्नवाद जी। लगभग जो कंपेन करते पे सी लगता पिया सी कि जिस तरीके दा लोकां दा हंगारा आ, तो अज जिस तरीके नाल शरेआम लोग खुल के मैदान के आ के जिस तरीके नाल हंगारा मिलिया आ, तो ये पिंड ये हलका इतिहास रचण जा रहा। मैनू यकीन है कि इस पिंड के लगभग जी 70% वोट लैके असी लीड के नाल अगे जावांगे। टोटल वोट कि नहीं इतने 2000 के करीब टोटल वोट आ जी, तो हुण तक इस समय तक जी 55% पोलिंग हो चुकी है, तो 6 बजे तक वध तो वध पोलिंग हो चुकी है। धन्यवाद। वाहेगुरू जी का खालसा वाहेगुरू। मैं तरसेम सिंह कालेपे जिला सकत्र बहुजन समाज पार्टी। अज असी पिंड कालेपे श्रोमणी अकाली दल के बहुजन समाज पार्टी के सांझे उम्मीदवार जथेदार कुलदीप सिंह जरावतमा जी के हाथ में पिंड वड्डी पद्धर से वोटा पवा रहे हैं, तो आस करते हाँ कि 10 मार्च में श्रोमणी अकाली दल की सरकार जी प्रचंड बहुमत के नाल बनेगी, क्योंकि पिछले 10 सालों के श्रोमणी अकाली दल ने बहुत इतिहासिक जोड़े काम किए थी, उन्हों की बदौलत लोगों ने एक बार फिर जी श्रोमणी अकाली दल की सरकार जी दृढ़ निश्चा किया वा, तो असं आस करते हैं कि फिर श्रोमणी अकाली दल की सरकार बनेगी और लोगों के जोड़े लटके हुए मसले आ वो फिर पूर्ण तौर पर बहाल किए जाएंगे, और जो मैनीफेस्टो 13 नकाती प्रोग्राम आनू पहल के आधार पर लागू किया जाएगा। बाकी असी समूह कालेके के नगर निवासी का वोटर का सपोर्टर का सारे का बहुत बहुत धन्यवाद करते हैं जिन्होंने सवेरे 8 बजे तो लैके हुण तक जिहड़े आ बहुत ही उत्साह के नाल जिहड़ी आ श्रोमणी अकाली दल बसपा उम्मीदवार सरदार बलजीत सिंह जलालसमा साहब के हक में वोटिंग कर रहे हैं। अभी उन्हों का समुची जी अपने साढ़े बूथ के मैंबर जिन्हें भी सारे अभी उन्होंने वालों सारे वालों बहुत बहुत धन्यवाद सर। वाहगुरू जी का खालसा वाहगुरू जी। अज पिंड कालेकियां दे पिछे वोटां दी वोट पै रहे आ, तो सारा पिंड कालेक इकट्ठा होया। मैं कांग्रेस पार्टी वालों सरदार संतोष सिंह भाईपुर जी का बहुत धन्यवाद करता है वा, तो बहुत वधिया चोण चलन दियां हैगियां वा। सारे जाने अकालीए कांग्रेसीए कोई साढ़े इड्डी ग्रोथता नहीं कोई हैगी, तो वोटां बहुत वधिया 60% पोलिंग हो चुकी आ, अजे वोटां पै रही है वा। तो अं सरदार संतोष सिंह भाईपुर इस पिंडों जिता के भेजा। ਕਾਂਗਰਸ ਪਾਰਟੀ ਲਈ ਬੈਠੇ
ਕਾਂਗਰਸ ਪਾਰਟੀ ਹੈ ਉਹਨਾਂ ਨੂੰ ਤੁਸੀਂ ਜਾਨੀ ਕਿ ਵੱਡੇ ਅਹੁਦੇ ਤੇ ਲੈ ਜਾਣਾ ਚਾਹੁੰਦੇ ਹਾਂ ਹਾਂਜੀ ਹਾਂਜੀ ਉਮੜ ਕੇ ਤੁਹਾਡੇ ਪਿੰਡਾਂ 'ਚ ਸ਼ਿਕਾਇਤਾਂ ਆ ਰਹੀਆਂ ਕਿ ਪਿੰਡ ਵੜਦੇ ਨਹੀਂ ਆ ਨਹੀਂ ਵੜਦੇ ਤਾਂ ਇਹਨਾਂ ਨੂੰ ਸਿਆਹ ਦਿਓ ਕਿ ਕਿਉਂਕਿ ਹਰ ਇੱਕ ਜਦੋਂ ਤੁਸੀਂ ਉਹਨਾਂ ਵਾਸਤੇ ਰਾਤ ਦਿਨ ਕਰਦੇ ਜੇ ਉਹ ਵੀ ਤੁਹਾਡੇ ਵਾਸਤੇ ਜਿਹੜਾ ਰਾਤ ਦਿਨ ਇੱਥੇ ਜਦੋਂ ਵੀ ਤੁਸੀਂ ਨਹੀਂ ਇਹ ਗਲਤ ਕਹਿ ਰਹੇ ਆ ਵੜਦੇ ਕਿਉਂ ਨਹੀਂ ਵੇਖੋ ਗਲੀਆਂ ਨਾਲੀਆਂ ਸਾਰੇ ਆਂਡੇ ਆਪਣੇ ਉਦਘਾਟਨ ਹੋਏ ਪਏ ਆ ਠੀਕ ਇਹ ਸਭ ਗਲਤ ਆ ਕਿਉਂਕਿ ਤੁਹਾਡੇ ਪਿੰਡ ਦੇ ਵਿੱਚ ਵਿਕਾਸ ਕੀਤਾ ਹੋਇਆ ਉਹਦਾ ਹਾਂਜੀ ਆ ਤੁਸੀਂ ਦੇਖ ਸਕਦੇ ਦਿਖਾ ਸਕਦੇ ਆ ਇਹ ਕੈਮਰੇ ਨਾਲ ਆ ਜਿੱਦਾਂ ਆਪਾਂ ਦਿੱਤੇ ਇਦਾਂ ਹੀ ਸਾਰੀਆਂ ਕਰੀਆਂ ਠੀਕ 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 ਤੇ ਦੂਸਰੀ ਗੱਲ ਇਹ ਆ ਇੱਕ ਪਾਰਟੀ ਨੂੰ ਕਹਿਣਾ ਇੱਕ ਕਾਂਗਰਸ ਪਾਰਟੀ ਨੂੰ ਕਹਿਣਾ ਇੱਕ ਵੱਖਰੀ ਗੱਲ ਆ ਇੱਕ ਬੰਦੇ ਦਾ ਆਪਣਾ ਜਾਤੀ ਤੌਰ ਤੇ ਆ ਇਹ ਬੰਦਾ ਸਭ ਤੋਂ ਵੱਧ ਆ ਵੀ ਇਹ ਭਲਾ ਮਾਨਸ ਆ ਤੇ ਬਹੁਤ ਸਾਰੇ MLA ਜੇ ਤੇ ਉਹ ਕਿਸੇ ਪਾਰਟੀ ਦੇ ਹਨ ਜਦੋਂ ਉਹ ਪਾਵਰ ਦੇ ਉੱਤੇ ਤੇ ਲੋਕਾਂ ਦੇ ਕੋਈ ਝੂਠੇ ਪਰਚੇ ਬਣਾਉਂਦੇ ਆ ਕੋਈ ਕਿਸੇ ਦੇ ਨਾਲ ਕੋਈ ਮਾੜਾ ਵਿਹਾਰ ਕਰਦਾ ਪਰ ਇਹ ਬੰਦਾ ਸਾਨੂੰ ਇਹ ਭਲਾ ਮਾਨਸ ਜਾਪਿਆ ਕੀ ਨਾਂ ਇਹਨਾਂ ਦਾ ਸਦਾ ਸੰਤੋਖ ਸਿੰਘ ਭਲਾਈਪੁਰ ਤੇ ਇਹਨੂੰ ਚਾਹੇ ਛੋਟਾ ਬੱਚਾ ਵੀ ਮਿਲੇ ਤੇ ਚਾਹੇ ਕੋਈ ਵੱਡਾ ਮਿਲੇ ਇਹ ਇੱਕ ਵਡਿਆਈ ਇੱਕ ਪਾਰਟੀ ਤੌਰ ਤੇ ਇਹ ਹੀ ਆ ਚਲੋ ਕਾਂਗਰਸ ਦੇ ਤੌਰ ਤੇ ਇੱਕ ਜਾਤੀ ਤੌਰ ਤੇ ਵੀ ਇਹਨੂੰ ਸਾਰੇ ਪਸੰਦ ਕਰਦੇ ਆ ਇਸ ਕਰੀ ਅਸੀਂ